आजादी का अमृत महाउत्सव उज्जवल भारत उज्जवल भविख प्रोग्राम पावरकॉम वालों फाजिलका के निजी होटल विच करवाया गया, जिस विच स्कूली बच्चों तो इलावा प्रशासनिक अधिकारियों ने भी हिस्सा लिया। इस प्रोग्राम विच फाजिलका तो सिक्ख्या विभाग के डिप्टी डीईओ हंसराज कंबोज ने स्टेज ते खरियां खरियां सुनाईयां। पावरकॉम अधिकारियों सामने उन्होंने मैनेजमेंट के सवाल चुके। उन्होंने अपने भाषण दौरान कहा कि भुखे पेट भंगड़े नहीं पेंदे। उन्होंने कहा कि जो प्रोग्राम नूं सिरे चढ़ाउणा सी तां फंडा दी घाट आ गई। जेकर सिक्ख्या विभाग दे कर्मचारी नूं इस प्रोग्राम तों हटा लिया जावे तां कुर्सियां भर नहीं सकणगियां। उन्होंने कहा कि जेकर पावरकॉम ने अगला प्रोग्राम करवाउणा है तां उसकी तैयारी पूरी कीती जावे। भुखे ढिड भंगड़े नहीं पैंदे, क्योंकि जदों असीं इह प्रोग्राम नूं सिरे चढ़ाउणा सीगा तां फंडा दी दिक्कत आ गई और साडा डिपार्टमेंट है जे असीं इत्थों हटा दईए तां शायद इह अज कुर्सियां नहीं भर पाउंदियां। तां मैं तुहानूं रिक्वेस्ट करना, जिहड़ा अगला प्रोग्राम जलालाबाद करवाउणा है, एक्शन साहब बैठे आ, पकौड़े पकौड़े चल ढंग नाल बना लईओ, फिर तक उह पंडी करदे आ, क्योंकि टीचर साथी है। सब तो रिस्पैक्टफुल जॉब एक टीचर की है, जे असी उन्हां दी पूरी इज्जत उन्हां दा सन्मान नहीं करते तो यह मतलब है असी अपनिया कलिया उपलब्धियां कराउण आए हैं। तो तुहानू बनाया किन्ने, मैनू डीओ किन्ने बनाया, तुहानू एक्सीएम किन्ने बनाया, तुहानू एससी किन्ने बनाया, तुहानू लीडर किन्ने बनाया, असी बनाया सारे। और एक टीचर सन्मान भालदा, और सानू होर कुछ नहीं चाहिए। तैसी साहब तुसी दसो, अज प्रोग्राम तो खुश हैगे हो कि नहीं हैगे? तुसी फिरोजपुर भी करा के आए हो, तुसी साडे प्रोग्राम तो खुश हैगे हो कि नहीं हैगे? धन्यवाद तुहाडा। ते मैं ये चाहना भी एक टीम का कोआर्डीनेशन दे नाल काम होना चाहिए। तुहाडे कोल बहुत पावर है, किसे लाले की गर्दन नप लो, तुहाडे कोल फंडा की घाट खोड़ो, कोई तुसी सानू कहो कि साडे कोल पैसे है जी प्रोग्राम कराउण नूं, तां फिर अगली बारी साडा चिट्टा जवाब असीं तुहाडे नाल काम नहीं करांगे। क्योंकि जिहड़े स्कूल नूं असीं कहिंदे आ कोई आइटम कर दिओ तां किसे दा 10,000 दा खर्चा है, किसे दा 5,000 दा खर्चा, असीं सारिआं नूं ड्रैसां लै के नहीं दे सकदे। मैनूं अजे 12-15 दिन होया और मैं अपने टीचरां दी काबिलियत नूं जाणदा। जिहड़ा इत्थे मुंडा खड़ा सी उह साडे सरकारी स्कूल दा, और असीं कोआर्डीनेट करके अद्धे बच्चे सरकारी स्कूलां दे और अद्धे प्राइवेट स्कूलों में, तो तुसी साडा माण हो। जे डीसी साहब कहण फंड है नहीं, एससी साहब कहण फंड है नहीं, तो सिक्ख्या विभाग कित्थों असी आपकी तनखाह तो प्रोग्राम नहीं करा सकते। तो मेरी तुहानू यही बेनती है, बारी बारी ये कहना मैं तुहानू शर्मिंदा नहीं कर रहा, क्योंकि सानू साल 50 इवेंट कराने पैंदे और एक इवेंट ते जे 50,000 खर्चा आ जाए, 40,000 खर्चा आ जाए, तो फिर साढ़े लिए बड़ी औखी गल। वधवा जी बैठे जिते MLA साहब होंगे, साडिया तो सीधिया तो स्पष्ट जी गल भी जे सानू रखना तो फिर साढ़े तरीके काम करो, नहीं रखना तो स्कूल मास्टर भी ठीक हाँ, अभी बच्चों पढ़ा के भी ठीक हाँ। तो मैं भी सारे लिए ये गल कहना, विपिन जी की तारीफ हो रही है, एक्सीएम साहब की तारीफ हो रही है, काम करो, सेवा करो। मेरे टीचर लिए मैं काम करा तो वेखो किडे खुश है, बैठे टीचर खुश कि नहीं, कहते जी हाजरी लाई है इन्होंने, वो असी कोई सजा लिए थोड़ा बुलाया साढ़े टीचर, कोई हाजरी नहीं थोड़ी, अज तो बाद तुसी राजी खुशी घर जाना, सैमीनार का फिक्र ना करो, हाजरी थोड़ी आप ला दी। टैक्सीन साहब कल ही तुसी तैयार ही हो, तो असी फौज जे कहोगे तो इस तो ज़्यादा भेज देंगे, पर तुहाडे प्रबंधा च कमी नहीं होनी चाहिए। एससी साहब वैक्सीन जवान सारे महकमे का बहुत धन्यवाद, तुहाडियां जिहड़ियां प्राप्तियां असीं उह भी गिणावांगे, पर प्राप्तियां गिणवाउण तों पहलां तुसीं कि बंदा खुश करके तो लिआउणा ही पैंदा। जे आपां जिहदे घरे लाइट बुझी होवे उह तुहाडियां प्राप्तियां नहीं गिणा सकदा, तां इस करके आपां लोकां नूं खुश करिए, लोकां नूं नाल जोड़िए, आपां इह गल्लां ना कहाईए वी MLA साहब ने क्लास ला दी अधिकारियों, यार क्लास लगणे ना दईए, तो कट लाना पहले दस दो भी आज इतने फाल्ट है, अद्धा घंटा पहले ही लोगों को पता हो इस पिंड असं काम कर रहे। तहसील साहब बैठे है, मेरे मन च बड़िया गल्ला भावें 2 घंटे तुम सुना दा कि 1970 दियां लाइना खड़िया,
ਟੁੱਟੇ ਖੰਬੇ ਤੇ ਸਾਰਾ ਪੂਰਾ ਹਜੇ ਬਹੁਤ ਸਾਰਾ ਹੁਣ ਐਕਸੀਜਨ ਅਸੀਂ ਕੋਲੋਂ ਤਾਂ ਨਹੀਂ ਲਾ ਸਕਦੇ ਇਸ ਕਰਕੇ ਤੁਸੀਂ ਸਾਰੇ ਸਮਰੱਥ ਅਧਿਕਾਰੀ ਹੋ ਵਿਪਨ ਜੀ ਵਰਗੇ ਨਵੇਂ ਨਵੇਂ ਬੱਚੇ ਆਇਆ ਜਿਹੜੇ ਇਹਨਾਂ ਨੂੰ ਬਹੁਤ ਪਤਾ ਹੈ ਫੀਲਡ ਦਾ ਔਰ ਇਹਨਾਂ ਤੋਂ ਰਿਕੁਆਇਰਮੈਂਟ ਲਓ ਔਰ ਤੁਸੀਂ ਆਪਣੇ ਤਰੀਕੇ ਦੇ ਨਾਲ ਕੇ ਸਰਕਾਰ ਦੇ ਅੱਗੇ ਪ੍ਰੈਜੈਂਟ ਕਰੋ ਮੈਂ ਗੱਲਾਂ ਤੁਹਾਨੂੰ ਤਾਂ ਕਹਿ ਰਿਹਾ ਕੱਲ੍ਹ ਅਸੀਂ ਸਿੱਖਿਆ ਮੰਤਰੀ ਦੇ ਨਾਲ ਜਿਵੇਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ ਅਸੀਂ ਐਵੇਂ ਗੱਲਾਂ ਕੀਤੀਆਂ ਕਿ ਜੇ ਤੁਹਾਡੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਕਾਬਲ ਬੰਦਾ ਨਾਲ ਰੱਖੋ ਉਹਨੂੰ ਪੁੱਛੋ ਕੰਮ ਕਿਵੇਂ ਹੋਣਾ ਜੇ ਅਸੀਂ ਅਨਪੜ੍ਹ ਦੀ ਫੌਜ ਨਾਲ ਰੱਖ ਲਈ ਤੇ ਫਿਰ ਸਾਡੀ ਬੇਇੱਜ਼ਤੀ ਕਰਾਈ ਚੱਲੋ ਅਫਸਰਾਂ ਦੀ ਬੇਇੱਜ਼ਤੀ ਕਰਾਈ ਚੱਲੋ ਲੋਕਾਂ ਦੇ ਪੱਲੇ ਕੁਝ ਨਹੀਂ ਪੈਣਾ ਬਦਵਾ ਸਾਹਿਬ ਬੜੇ ਚਾਵਾਂ ਨਾਲ ਬਣਾਈ ਸਰਕਾਰ ਵਿੱਚੇ ਅਸੀਂ ਵੀ ਹਾਂ ਅਸੀਂ ਵੀ ਤੁਹਾਡੇ ਲਈ ਦਿਨ ਰਾਤ ਕੰਮ ਕੀਤਾ ਐਮਐਲਏ ਸਾਹਿਬ ਨੂੰ ਦੱਸੋ ਇਹ ਗੱਲਾਂ ਕਿਹਦੇ ਪ੍ਰੋਗਰਾਮ ਕਰਾਉਣੇ ਯਾਰ ਅਸੀਂ ਅਫਸਰਾਂ ਦਾ ਸਨਮਾਨ ਕਰਨਾ ਤਾਂ ਫਿਰ ਪੈਸਿਆਂ ਦੀ ਘਾਟ ਹੋ ਜੇ ਮੰਗੋ ਕਿਸੇ ਸੇਠ ਨੂੰ ਫੜ ਲਓ ਐਮਐਲਏ ਸਾਹਿਬ ਕੋਲ ਵੀ ਬਹੁਤ ਪਾਵਰ ਹੁੰਦੀ ਹੈ ਸਾਡੇ ਵੱਲੋਂ ਤਾਂ ਚਿੱਟਾ ਜਵਾਬ ਹੈ ਤਾਂ ਮੈਂ ਇੱਕ ਵਾਰੀ ਫੇਰ ਐਸੀ ਸਾਹਿਬ ਦਾ ਸਾਰੇ ਐਕਸ਼ਨ ਸਾਹਿਬਾਨ ਦਾ ਜੇ ਕੋਈ ਸ਼ਬਦ ਮੇਰੇ ਮਾੜੇ ਲੱਗੇ ਹੋਣ ਕਿਉਂਕਿ ਮੈਂ ਹਮੇਸ਼ਾ ਦਿਲ ਤੋਂ ਗੱਲ ਕਰਦਾ ਝੂਠਾ ਨਾਲ ਕਦੇ ਢਿੱਡ ਨਹੀਂ ਭਰਦਾ ਝੂਠਾ ਨਾਲ ਅਸੀਂ ਫਾਰ ਦੀ ਟਾਈਮ ਬੰਦੇ ਨੂੰ ਖੁਸ਼ ਕਰ ਸਕਦੇ ਹਾਂ ਹਮੇਸ਼ਾ ਲਈ ਖੁਸ਼ ਨਹੀਂ ਕਰ ਸਕਦੇ ਇਸ ਲਈ ਸੱਚੀ ਗੱਲ ਦਿਲ ਤੋਂ ਕਹਿਣੀ ਚਾਹੀਦੀ ਹੈ ਆਪਾਂ ਜਦੋਂ ਵੀ ਪ੍ਰੋਗਰਾਮ ਕਰਾਈਏ ਹੋਰ ਵਧੀਆ ਤਰੀਕੇ ਦੇ ਨਾਲ ਕਰਾਈਏ ਜੇ ਸਾਡੇ ਕੋਲ ਫੰਡਾਂ ਦੀ ਘਾਟ ਪੈ ਗਈ ਹੈ ਤਾਂ ਅਸੀਂ ਸਾਰੇ ਰਲ ਕੇ 2000 ਜੇਬ ਚੋਂ ਕੱਢ ਲਈਏ ਇਸ ਤੋਂ ਬਿਹਤਰ ਤਾਂ ਹੋਰ ਕੋਈ ਤਰੀਕਾ ਨਹੀਂ ਹੋ ਸਕਦਾ ਪਰ ਸਾਰੇ ਕਹਿਣ ਸਾਨੂੰ ਬਿਜਲੀ ਬੋਰਡ ਕੇ ਹੁਣ ਐਸਐਸਪੀ ਸਾਹਿਬ ਕਹਿੰਦੇ ਨੇ ਸਾਡੇ ਲਈ ਭੰਗੜੇ ਪਾਓ ਤੇ ਸਾਡਾ ਚਿੱਟਾ ਜਵਾਬ ਹੈ ਵੀ ਸਾਡੇ ਲਈ ਸੜਕ ਤੇ ਪਵਾ ਲਓ ਪੁੱਲ ਦੇ ਉੱਤੇ ਪਰ ਜੇ ਪਾਉਣਾ ਤਾਂ ਹਾਲ ਤਾਂ ਤੁਸੀਂ ਬੁੱਕ ਕਰਾਓ ਨਾ ਉਹਦੇ ਪੈਸੇ ਅਸੀਂ ਥੋੜ੍ਹਾ ਦੇ ਸਕਦੇ ਹਾਂ ਅਸੀਂ ਆਪਦੇ ਟੀਚਰਾਂ ਤੋਂ ਮੰਗੀਏ ਇਸ ਤੋਂ ਮੇਰੇ ਲਈ ਲਾਹਨਤ ਤੇ ਸ਼ਰਮ ਵਾਲੀ ਕੀ ਗੱਲ ਹੋਊਗੀ ਮੈਂ ਤਾਂ ਹੱਥ ਜੋੜੂੰਗਾ ਫਿਰ ਐਮਐਲਏ ਸਾਹਿਬ ਮੈਨੂੰ ਘਰੇ ਭੇਜੋ ਮੈਂ ਆਪਦੇ ਟੀਚਰਾਂ ਨੂੰ ਪਰੇਸ਼ਾਨ ਨਹੀਂ ਕਰ ਸਕਦਾ ਜਿੰਨੇ ਤੁਸੀਂ ਅਧਿਕਾਰੀ ਬੈਠੇ ਹੋ ਮੈਂ ਵੀ ਸਾਰਿਆਂ ਨੂੰ ਇਹੀ ਗੱਲ ਕਹਿੰਦਾ ਕਿ ਤੁਹਾਡੇ ਸਬਆਰਡੀਨੇਟ ਜਿਹੜੇ ਅਧਿਕਾਰੀ ਆ ਉਹਨਾਂ ਤੋਂ ਪਿਆਰ ਨਾਲ ਕੰਮ ਲਓ ਪਿਆਰ ਨਾਲ ਕੰਮ ਕਰਨ ਦੀ ਸਮਰੱਥਾ 10 ਗੁਣਾ ਵੱਧ ਜੂ ਜੇ ਤੁਸੀਂ ਝਿੜਕਾਂ ਮਾਰ ਕੇ 2 ਨੰਬਰ ਵਾਲੇ ਠੱਗੀਆਂ ਮਾਰ ਕੇ ਉਹਨਾਂ ਨੂੰ ਵਿਗਾੜਾਂ ਪਾਓਗੇ ਕੰਮ ਦੀ ਸਮਰੱਥਾ ਵੀ ਘੱਟ ਜੂ ਤੇ ਲੋਕਾਂ ਦੇ ਪੱਲੇ ਵੀ ਕੱਖ ਨਹੀਂ ਪੈਣਾ ਇਹ ਮੈਸੇਜ ਮੇਰਾ ਲੈ ਕੇ ਜਾਓ ਇਹ ਪ੍ਰਾਪਤੀਆਂ ਤੁਹਾਡੀਆਂ ਤਾਂ ਲੋਕਾਂ 'ਚ ਜਾਣਗੀਆਂ ਲੋਕ ਤੁਹਾਡੀਆਂ ਤਰੀਫਾਂ ਦੇ ਪੁੱਲ ਵੀ ਬੰਨਣਗੇ ਜਿਵੇਂ ਵਿਪਨ ਜੀ ਦੀਆਂ ਬੰਨਦੇ ਪਏ ਬਾਕੀ ਅਧਿਕਾਰੀ ਵੀ ਜਲਾਲਾਬਾਦ ਵਾਲੇ ਐਕਸੀਅਨ ਸਾਡੇ ਫਾਜ਼ਿਲਕਾ ਵਾਲੇ ਐਕਸੀਅਨ ਨੂੰ ਫਿਕਰ ਪਿਆ ਕਿ ਅਸੀਂ ਪ੍ਰੋਗਰਾਮ ਸਿਰੇ ਚੜ੍ਹੇਗਾ ਕਿਵੇਂ ਹੁਣ ਖੁਸ਼ ਬੈਠੇ ਆ ਵੀ ਪ੍ਰੋਗਰਾਮ ਦਾ ਠੀਕ ਹੀ ਹੋ ਗਿਆ ਤਾਂ ਚਲੋ ਤੁਸੀਂ ਖੁਸ਼ ਹੋ ਸਾਡਾ ਡਿਪਾਰਟਮੈਂਟ ਖੁਸ਼ ਹੈ ਕੱਲ੍ਹ ਫਿਰ ਹਮਮ ਆ ਕੇ ਪੁੱਜੇਗਾ ਐਕਸੀਅਨ ਸਾਹਿਬ ਤੁਸੀਂ ਤਿਆਰ ਰਹੋ ਮੈਨੂੰ ਗੜਬੜੇ ਪਤਾ ਨਹੀਂ ਉਹਨਾਂ ਦੇ ਪਹਿਲਾਂ ਕਿੰਨੇ ਤਸੱਦਦ ਹੋਏ ਨੇ ਜਿਹੜੇ ਉਹਨਾਂ ਨੇ ਅੱਜ ਸਾਰੇ ਗੜਬੜੇ ਅੱਜ ਹੀ ਕੱਢੇ ਨੇ ਫੰਡ ਬਾਰੇ ਜਾਂ ਪਤਾ ਨਹੀਂ ਕੀ ਸੀ ਵੀ ਇਹਨਾਂ ਨੂੰ ਕੋਈ ਉਹ ਜੀ ਫੈਸਿਲਿਟੀ ਨਹੀਂ ਮਿਲੀ ਜਾਂ ਉਹ ਜਿਹਾ ਐਂਟਰਟੇਨ ਨਹੀਂ ਮਿਲਿਆ ਮੈਨੂੰ ਨਹੀਂ ਇਹ ਲੱਗਿਆ ਬਾਕੀ ਫਿਰ ਵੀ ਜਿਹੜੇ ਕੋਈ ਹੋਰ ਮੈਂ ਸਾਰੇ ਵੱਲੋਂ ਮੈਂ ਖਿਮਾ ਮੰਗਦਾ ਇਹਨਾਂ ਤੋਂ ਪਰੰਤੂ ਇਹਨਾਂ ਬਗੈਰ ਅਸੀਂ ਫੰਕਸ਼ਨ ਕਰ ਨਹੀਂ ਸਕਦੇ ਸੀ ਇਹਨਾਂ ਦੀ ਇਸ ਲਈ ਇਹਨਾਂ ਸਹਾਇਤਾ ਦੀ ਸਾਨੂੰ ਜ਼ਰੂਰਤ ਸੀ ਕੋਈ ਸਾਡੇ ਵੱਲੋਂ ਕੋਈ ਇਹਨਾਂ ਨੂੰ ਉਹ ਨਹੀਂ ਸੀ ਵੀ ਇਹਨਾਂ ਨੂੰ ਕੋਈ ਪਰੇਸ਼ਾਨ ਕਰਨਾ ਜਾਂ ਸਾਡਾ ਕੋਈ ਉਸ ਤਰ੍ਹਾਂ ਦਾ ਮੰਤਵ ਨਹੀਂ ਹੈਗਾ ਸੀ ਸਿਰਫ ਤੇ ਸਿਰਫ ਇਹ ਭਾਰਤ ਸਰਕਾਰ ਦਾ ਅਤੇ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਇੱਕ ਆਜ਼ਾਦੀ ਦਾ ਅੰਮ੍ਰਿਤ ਮੌਸਮ ਮਨਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਾਂ ਇਹਨਾਂ ਸਮਝੇ ਬਿਜਲੀ ਬੋਰਡ ਦਾ ਫੰਕਸ਼ਨ ਹੈ ਮੇਰਾ ਫੰਕਸ਼ਨ ਹੈ ਉਹਦਾ ਫੰਕਸ਼ਨ ਹੈ ਆਪਣਾ ਸਾਰਿਆਂ ਸਾਂਝਾ ਫੰਕਸ਼ਨ ਹੈ ਅਤੇ ਇਹਨਾਂ ਦੀ ਛੋਟੀ ਛੋਟੀ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਮੈਂ ਕਹਾਂ ਜਾਂ ਕੋਈ ਕਵੇ ਵੀ ਇਹ ਨਹੀਂ ਹੋਇਆ ਉਹ ਨਹੀਂ ਹੋਇਆ ਅਤੇ ਦੇਖੋ ਮੈਨੂੰ ਹੁਣ ਘੱਟ ਮਹਿਸੂਸ ਹੋਇਆ ਹੋਇਆ ਪਰ ਮੈਨੂੰ ਲੱਗਦਾ ਮੇਰੇ ਜਿਹੜੇ ਬਾਕੀ ਸਾਥੀ ਬੈਠੇ ਨੇ ਉਹਨਾਂ ਨੂੰ ਬਹੁਤ ਮਹਿਸੂਸ ਹੋਈ ਇਹ ਗੱਲ ਇਸ ਤਰ੍ਹਾਂ ਮੈਂ ਚਾਹੁੰਦਾ ਵੀ ਆਪਾਂ ਇਹ ਸਾਂਝੇ ਫੰਕਸ਼ਨ ਨੂੰ ਇਹ ਨਾ ਸਮਝੀਏ ਵੀ ਕਿਸੇ ਇੱਕ ਬੰਦੇ ਦਾ ਫੰਕਸ਼ਨ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ
ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫਾਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫਾਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇਹਨਾਂ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।